ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਗੋਟ escaped from them and ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ
ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ।
ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ।
ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? नहीं इन्हें अब ये तो हाले अभी रिमांड पे सी लेके आवांगे, पूरी स्टोरी अनफोल्ड होएगी, बट जो इनिशियली पता लग गया है इट इज बिकॉज ऑफ मनी एंड लैंड। उन्होंने ये पाना चाहता सीगा ते उन्होंने रस्ते तो हटाना चाहता। हाँ जी, पहला भी ਇਹਦੇ ਤੇ ਪਰਚਾ ਦਰਜ ਹੈਗਾ ਜੀ। ਸਰ ਇਹਦੇ ਜਿਹੜਾ ਹੁਣ ਇਹ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਕਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਸਾਹਮਣੇ ਸਰ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले इंजाम नहीं हाले जी पोस्टमार्टम ਦੇ ਵਿੱਚ जो फाइनल रिपोर्ट है सानू नहीं ਲੱਭੀ ਮਿਲੀ है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ
ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस, एंड इन्हें ही सारी वारदात ਨੂੰ ਕੱਲੇ ਇੰजाम ਨਹੀਂ। ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ, ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ, ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ, along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ
ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ जो है वही ਇਹਦੇ ਵਿੱਚ accused है। इनिशियली ही tried to confuse the police कि ये दूजियां दी conspiracy किसी unknown ते पा दे, but इन्वेस्टिगेशन जो कि बड़ी प्रोफेशनली साडी टीम्स ने की, द स्टोरी अनफोल्डेड कि इन्हें रात ਨੂੰ 12-1 ਵਜੇ खुद ही इस वारदात ਨੂੰ अंजाम दिता शार्प एज्ड वैपन्स ਦੇ ਨਾਲ ਤੇ उन ਦੋਨਾਂ ਦੀ ਡੈਥ ਦਾ ਕਾਰਨ यही हैगा। जो फिर उस तो बाद इन्हें प्लान करते हुए ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜੁਐਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ दोनों लेडीज का कत्ल करता। सर ये दसे कि ये कत्ल क्यों किया जी, उन्हें किस कारण किया? ये बेसिकली जी ये पैसा और जमीन के कारण ਉਹਦੇ ਲਾਲਚ ਦੇ ਵਿੱਚ ਹੀ ਕੀਤਾ। झगड़ा हुआ जी इन्होंने पहला के प्लानिंग जी मारन दी जी? नहीं इन्हें ये तो हाले अभी रिमांड पे सी लेके आवांगे, पूरी स्टोरी अनफोल्ड होएगी, बट जो इनिशियली पता लग गया है इट इज बिकॉज ऑफ मनी एंड लैंड ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਉਹਨਾਂ ਕੋਈ ਮਾਮਲੇ ਦਾ ਬੱਚਾ? ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ ਬਾਕੀ DVR ਉਹ CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਕਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਸਰ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਜੀ? नहीं हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ, ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ, ਐਂਡ ਹੀ ਐਸਕੇਪਡ ਫਰੋਮ them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ, ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹ ਜਿਹੜਾ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀ ਹੈ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया, ही इज द सोल एक्यूज्ड इन दिस, एंड इन्हें ही सारी वारदात को कल्ले इंजाम नहीं। हाले जी पोस्टमार्टम ਦੇ ਵਿੱਚ जो फाइनल रिपोर्ट है सानू नहीं ਲੱਭੀ ਮਿਲੀ है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ
ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਡੀ ਰਮਨੀਸ਼ ਚੌਧਰੀ ਜੀ ਐਂਡ DSP ਡੀ ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR ਉਹ CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਲਾਂਗੇ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम दिता। नहीं, हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਤੇ ਸਰ ਇਹਦੇ ਜਿਹੜਾ ਹੁਣ ਇਹਦੇ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਸਰ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਜੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ
ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ वही ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਕੋਈ ਮਾਮਲੇ ਦਾ ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹ ਜਿਹੜਾ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR ਉਹ CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ,
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ, ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ, ਐਂਡ ਹੀ ਐਸਕੇਪਡ ਫਰੋਮ them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ, ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this, and इन्हें ही सारी वारदात को कल्ले इंजाम नहीं। हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ
ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ? ਜੀ ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले इंजाम नहीं। हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀ ਹੈ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਏ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਮੈਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम नहीं हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? नहीं इन्हें ये तो हाले अभी रिमांड पे ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤੋਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ
ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ वही ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR ਉਹ CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ, ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम नहीं हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ,
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ, ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ, ਐਂਡ ਹੀ ਐਸਕੇਪਡ ਫਰੋਮ them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ, ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया, ही इज द सोल accused in this, and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ
ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਆ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਮਤਲਬ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਜੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਸਰ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਜੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले इंजाम नहीं हाले जी पोस्टमार्टम ਦੇ ਵਿੱਚ जो फाइनल रिपोर्ट है सानू नहीं ਲੱਭੀ ਮਿਲੀ है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ सतवीर सिंह, SHO सदर करण शर्मा and इंचार्ज CIA बलजीत सिंह along with our technical analysis team निर्मलजीत सिंह। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਸ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ and he escaped from them
ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀ ਹੈ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤੋਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम नहीं। हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ,
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ, ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ, ਐਂਡ ਹੀ ਐਸਕੇਪਡ ਫਰੋਮ them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस, एंड इन्हें ही सारी वारदात ਨੂੰ ਕੱਲੇ ਇੰजाम नहीं। हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ।
ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR ਉਹ CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले इंजाम नहीं हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਲਾਂਗੇ। ਕੋਈ ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ से इसने अपने परिवार के मेंबरों को फोन करके बुलाया, कोई नाल भी रलिया हुआ नाल भी? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? नहीं इन्हें ये तो हाले अभी रिमांड से ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਸ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਗੋਟ he escaped
फ्रॉम देम एंड ये बच गया तो बाद दे विच इन्हें अपने घर दे विच इतला दी आके उन्होंने सवेरे इनू दाखिल कराया। फिर जो तफ्तीश की गई है तो फिर सानू पता लग गया है कि ये जो वारदात है ये राजदीप सिंह जो है वही इहदे विच एक्यूज्ड है। इनिशियली ही ट्राई टू कन्फ्यूज द पुलिस कि ये दूजियां दी कॉन्स्पिरेसी किसी अननोन ते पा दे, बट इन्वेस्टिगेशन जो कि बड़ी प्रोफेशनली साडी टीम्स ने की, द स्टोरी अनफोल्डेड कि इन्हें रात नू 12-1 बजे खुद ही इस वारदात नू अंजाम दिता शार्प एज्ड वेपन्स दे नाल, ते उन दोनों दी डेथ का कारण यही हैगा। जो फिर उस तो बाद इन्हें प्लान करते हुए उत्थे जिहड़ा DVR सीगा उन्होंने भी बंद करता ते छुपाता, ते घर दे विच जिहड़ी भी अलमीराज दे विच कोई ज्वैलरी वगैरह जो भी कोई एक्सपेंसिव आइटम सीगे उन्होंने भी इन्हें छुपाता, ते ताकि सानू ते लोकां नू ये स्टोरी दिखे कि भी कोई उत्थे डकैती करन दे तरीके नाल एंटर होया, मंशा डकैती दी सीगी एंड जिहदे विच वारदात दे दौरान उन्होंने दोनों लेडीज का कत्ल करता। सर इन्हें दस्सिया कि ये कत्ल क्यों किया जी, उन्हें किस कारण किया? ये बेसिकली जी ये पैसा और जमीन दे कारण ਉਹਦੇ ਲਾਲਚ ਦੇ ਵਿੱਚ ਹੀ ਕੀਤਾ। झगड़ा हुआ जी इन्होंने पहला के प्लानिंग सी मारन दी जी? नहीं इन्हें ये तो हाले अभी रिमांड पे सी लेके आवांगे, पूरी स्टोरी अनफोल्ड होएगी, बट जो इनिशियली पता लग गया हैगा इट इज बिकॉज ऑफ मनी एंड लैंड, उन्होंने ये पाना चाहता सीगा ते उन्होंने रस्ते तो हटाना चाहता। हाँ जी पहला भी ये परचा दर्ज है। सर ये ਜਿਹੜਾ ਹੁਣ ਇਹ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਕਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ, ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ तो इन्हें प्लांट ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ओरिजिनल ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਸਾਹਮਣੇ ਸਰ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले इंजाम नहीं हाले जी पोस्टमार्टम ਦੇ ਵਿੱਚ जो फाइनल रिपोर्ट है सानू नहीं लभी मिली है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ, ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ। ਐਂਡ he escaped from them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ? ਜੀ ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस, एंड इन्हें ही सारी वारदात को कल्ले इंजाम नहीं। हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕਾ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ।
ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤੋਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਸਾਹਮਣੇ ਸਰ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल ही अंजाम नहीं हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਜੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਦਿੱਤਾ। ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? नहीं इन्हें ये तो हाले अभी रिमांड से ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम दिता। नहीं हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਗੋਟ he escaped
ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ, ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ, ਐਂਡ ਹੀ ਐਸਕੇਪਡ ਫਰੋਮ them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस, एंड इन्हें ही सारी वारदात को कल्ले ही अंजाम दिता। नहीं, हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ
ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ। ਕੋਈ ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤੋਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਮਤਲਬ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜ਼ਾਮ ਨਹੀਂ। ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਕੋਈ ਮਾਮਲੇ ਸਰ ਬੱਚਾ? ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ? ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ भी? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕਾ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? नहीं इन्हें ये तो हाले अभी रिमांड से लेके आवांगे, पूरी स्टोरी अनफोल्ड होएगी, बट जो इनिशियली पता लग गया है इट इज बिकॉज ऑफ मनी एंड लैंड। उन्होंने ये पाना चाहता सीगा ते उन्होंने रस्ते तो हटाना चाहता। हाँ जी पहला भी ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਸਾਹਮਣੇ ਸਰ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम नहीं। हाले जी पोस्टमार्टम ਦੇ ਵਿੱਚ जो फाइनल रिपोर्ट है सानू नहीं ਲੱਭੀ ਮਿਲੀ है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ from them
ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਜੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ,
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ, ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ, ਐਂਡ ਹੀ ਐਸਕੇਪਡ ਫਰੋਮ them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕੌਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ, ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR ਉਹ CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस, एंड इन्हें ही सारी वारदात को कल्ले ही अंजाम दिता। नहीं, हाले जी पोस्टमार्टम ਦੇ ਵਿੱਚ जो फाइनल रिपोर्ट है सानू नहीं लभी मिली है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ।
ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ ਵਿੱਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਡੀ ਰਮਨੀਸ਼ ਚੌਧਰੀ ਜੀ ਐਂਡ DSP ਡੀ ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਸ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ ਸਰ। ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲकांड ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ ਸਰ। ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ नहीं। हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ।
ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ।
ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? नहीं इन्हें ये तो हाले अभी रिमांड से सी लेके आवांगे, पूरी स्टोरी अनफोल्ड होएगी, बट जो इनिशियली पता लग गया है इट इज बिकॉज ऑफ मनी एंड लैंड। उन्होंने ये पाना चाहता सीगा ते उन्होंने रस्ते तो हटाना चाहता। हाँ जी, पहला भी ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਕਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਸਾਹਮਣੇ ਸਰ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम नहीं। हाले जी पोस्टमार्टम ਦੇ ਵਿੱਚ जो फाइनल रिपोर्ट है सानू नहीं लभी मिली है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ
ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ। ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ
ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR ਉਹ CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले अंजाम दिता। नहीं, हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ
ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ Satveer Singh, SHO Sadar Karan Sharma and in charge CIA Baljeet Singh along with our technical analysis team Nirmaljeet Singh. So several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਸ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ and he escaped from them and ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ
ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ? ਜੀ ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ।
ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ।
ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? नहीं इन्हें अब ये तो हाले अभी रिमांड पे सी लेके आवांगे, पूरी स्टोरी अनफोल्ड होएगी, बट जो इनिशियली पता लग गया है इट इज बिकॉज ऑफ मनी एंड लैंड। उन्होंने ये पाना चाहता सीगा ते उन्होंने रस्ते तो हटाना चाहता। हाँ जी, पहला भी ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਕਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਸਰ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले इंजाम नहीं हाले जी पोस्टमार्टम ਦੇ ਵਿੱਚ जो फाइनल रिपोर्ट है सानू नहीं ਲੱਭੀ ਮਿਲੀ है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ सतवीर सिंह, SHO सदर करण शर्मा and इंचार्ज CIA बलजीत सिंह along with our technical analysis team निर्मलजीत सिंह। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਸ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ and he escaped from them and ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ
ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ, ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस, एंड इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ, ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ सतवीर सिंह, SHO सदर करण शर्मा and इंचार्ज CIA बलजीत सिंह along with our technical analysis team निर्मलजीत सिंह। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ
ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम दिता। नहीं, हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ
ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ Satveer Singh, SHO Sadar Karan Sharma and in charge CIA Baljeet Singh along with our technical analysis team Nirmaljeet Singh. So several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਸ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ and he escaped from them and ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ
ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ भी? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम दिता। नहीं, हाले जी पोस्टमार्टम ਦੇ ਵਿੱਚ जो फाइनल रिपोर्ट है सानू नहीं लभी मिली है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ from them
ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ वही ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this, and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ, ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ,
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ, ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ, ਐਂਡ ਹੀ ਐਸਕੇਪਡ ਫਰੋਮ them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस, एंड इन्हें ही सारी वारदात को कल्ले इंजाम नहीं। हाले जी पोस्टमार्टम ਦੇ ਵਿੱਚ जो फाइनल रिपोर्ट है सानू नहीं ਲੱਭੀ ਮਿਲੀ है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ।
ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਰਮਨੀਸ਼ ਚੌਧਰੀ ਜੀ ਐਂਡ DSP ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज दी सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਇਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਲਾਂਗੇ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम दिता। नहीं, हाले जी पोस्टमार्टम ਦੇ ਵਿੱਚ जो फाइनल रिपोर्ट है सानू नहीं लभी मिली है। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਸਰ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ सतवीर सिंह, SHO सदर करण शर्मा and इंचार्ज CIA बलजीत सिंह along with our technical analysis team निर्मलजीत सिंह। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਸ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ and he escaped
ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ वही ਇਹਦੇ ਵਿੱਚ ਅਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR ਉਹ CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम दिता। नहीं, हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ,
Satveer Singh, SHO Sadar Karan Sharma, and in charge CIA Baljeet Singh, along with our technical analysis team Nirmaljeet Singh. So several teams reached the spot. We reached the spot, and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ, ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ, ਐਂਡ ਹੀ ਐਸਕੇਪਡ ਫਰੋਮ them, ਐਂਡ ਇਹ ਬਚ ਗਿਆ। ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ, ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ, ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਹੋਣਾ ਕੋਈ ਮਾਮਲੇ ਦਾ? ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ, ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ, ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਜੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया, ही इज द सोल accused in this, and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ, ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਏ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ।
ਉਹਨਾਂ ਦੱਸਿਆ ਹੈ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात को कल्ले ही अंजाम दिता। नहीं हाले जी पोस्टमार्टम ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਲੱਭੀ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ
ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSP ਡੀ ਰਮਨੀਸ਼ ਚੌਧਰੀ ਜੀ ਐਂਡ DSP ਡੀ ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ ਤਾਂ ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ
ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਜਿਸ ਤਰ੍ਹਾਂ ਮਤਲਬ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल एक्यूज्ड इन दिस एंड इन्हें ही सारी वारदात ਨੂੰ ਕੱਲੇ ਇੰजाम ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਅਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ DVR ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕੇ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ ਫਰੋਮ them ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ, ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਜ਼ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ
ਤਰੀਕੇ ਨਾਲ ਐਂਟਰ ਹੋਇਆ। ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ। ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਪਹਿਲਾਂ ਵੀ ਕੋਈ ਮਾਮਲੇ ਦਾ ਹਾਂਜੀ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਜਿਹੜੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ ਡੀਵੀਆਰ ਉਹ ਸੀਸੀਟੀਵੀ ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ ਡੀਵੀਆਰ ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰ ਰਹੇ ਹਾਂ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ ਇੱਕ ਦੋ ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ ਤੇ ਉਹ ਰਿਮਾਂਡ ਤੇ ਲਾ ਕੇ ਸੀ। ਜਿਸ ਤਰ੍ਹਾਂ ਇਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द सोल accused in this and इन्हें ही सारी वारदात ਨੂੰ ਕੱਲੇ ਇੰਜਾਮ ਦਿੱਤਾ। ਨਹੀਂ ਹਾਲੇ ਜੀ ਪੋਸਟਮਾਰਟਮ ਦੇ ਵਿੱਚ ਜੋ ਫਾਈਨਲ ਰਿਪੋਰਟ ਹੈ ਸਾਨੂੰ ਨਹੀਂ ਮਿਲੀ ਹੈ। ਬਰਨਾਲਾ ਪੁਲਿਸ ਨੇ ਪਿੰਡ ਸੇਖਾ ਵਿਖੇ ਬੀਤੇ ਦਿਨ ਮਾਂ ਅਤੇ ਧੀ ਦੇ ਹੋਏ ਦੋਹਰੇ ਕਤਲ ਕਾਂਡ ਦੀ ਗੁੱਥੀ ਨੂੰ 24 ਘੰਟਿਆਂ ਦੇ ਅੰਦਰ ਸੁਲਝਾ ਲਿਆ। ਦੱਸਦੇ ਕਿ ਬਜ਼ੁਰਗ ਔਰਤ ਦਾ ਜਵਾਈ ਹੀ ਨਿਕਲਿਆ ਕਾਤਲ। ਪੁਲਿਸ ਵੱਲੋਂ ਇਸ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਬਜ਼ੁਰਗ ਔਰਤ ਦੇ ਜਵਾਈ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ। ਬਰਨਾਲਾ ਪੁਲਿਸ ਦੀ ਟੀਮ ਵੱਲੋਂ ਮਿਤੀ 15 ਅਤੇ 16 ਅਗਸਤ ਦੇ ਵਿਚਕਾਰਲੀ ਰਾਤ ਨੂੰ ਪਿੰਡ ਸੇਖਾ 'ਚ ਹੋਏ ਦੋਹਰੇ ਕਤਲ ਕਾਂਡ ਦੇ ਮਾਮਲੇ ਨੂੰ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਹੈ। ਉੱਥੇ ਘਟਨਾ 'ਚ ਪਰਮਜੀਤ ਕੌਰ ਪਤਨੀ ਰਾਜਦੀਪ ਸਿੰਘ ਵਾਸੀ ਸੇਖਾ ਤੇ ਉਸ ਦੀ ਮਾਤਾ ਹਰਬੰਸ ਕੌਰ ਪਤਨੀ ਚਤਨ ਸਿੰਘ ਵਾਸੀ ਸੇਖਾ ਦਾ ਬੜੇ ਹੀ ਦਰਦਨਾਕ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪਰਮਜੀਤ ਕੌਰ ਦੇ ਪਤੀ ਰਾਜਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸਨ ਅਤੇ ਘਰ 'ਚੋਂ ਸੋਨੇ ਦੇ ਗਹਿਣੇ ਡੀਵੀਆਰ ਵੀ ਚੋਰੀ ਹੋਈ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਰਨਾਲਾ ਪੁਲਿਸ ਵੱਲੋਂ ਉੱਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਵੱਖ-ਵੱਖ ਟੀਮਾਂ ਬਣਾ ਕੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਮੌਕੇ ਵਾਰਦਾਤ ਦੀ ਫੋਰੈਂਸਿਕ ਟੀਮ ਰਾਹੀਂ ਵੀ ਡੂੰਘਾਈ ਨਾਲ ਜਾਂਚ ਕੀਤੀ ਗਈ। ਸ਼ੁਰੂਆਤੀ ਪੜਤਾਲ ਦੌਰਾਨ ਵਾਰਦਾਤ 'ਚ ਜ਼ਖਮੀ ਹੋਏ ਰਾਜਦੀਪ ਸਿੰਘ ਉਤਕ ਦੁਆਰਾ ਬਿਆਨ ਕੀਤੇ ਗਏ ਹਾਲਾਤ ਸ਼ੱਕੀ ਪਾਏ ਗਏ, ਜੋ ਕਿ ਮੌਕਾ ਵਾਰਦਾਤ ਤੋਂ ਬਰਾਮਦ ਹੋਏ ਸਬੂਤਾਂ ਨਾਲ ਮੇਲ ਨਹੀਂ ਸੀ ਖਾ ਰਹੇ। ਉਹਨਾਂ ਦੱਸਿਆ ਕਿ ਇਹ ਇਸ ਸੰਬੰਧ 'ਚ ਮੁਕੱਦਮਾ ਨੰਬਰ 130 ਮਿਤੀ 16/8/2023 302 201 194 515 IPC ਥਾਣਾ ਸਦਰ ਬਰਨਾਲਾ, ਜਿਸ ਦੌਰਾਨ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਅਤੇ ਜਿਸ ਉਪਰੰਤ ਅਗਲੀ ਕਾਰਵਾਈ ਅਸਲ 'ਚ ਲਿਆਂਦੀ ਜਾਵੇਗੀ। ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਸੇਖਾ ਪਿੰਡ ਦੇ ਵਿੱਚ, ਜੋ ਕਿ ਸਾਡੇ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ 2 ਡੈੱਡ ਬੋਡੀਜ਼ ਮਿਲੀਆਂ। ਜਦੋਂ ਫਿਰ ਅਸੀਂ ਉਹਦੇ ਤਹਿਤ 302 ਦੀ FIR ਲੌਂਚ ਕਰਤੀ ਤੇ ਲੌਂਚ ਕਰਨ ਤੋਂ ਬਾਅਦ ਸਾਡੇ ਸਾਰੀ ਟੀਮਸ ਉੱਥੇ ਪਹੁੰਚ ਗਈ ਸੀਗੀ ਐਂਡ ਜਿਹਦੇ ਵਿੱਚ ਸਾਡੇ DSPD ਰਮਨੀਸ਼ ਚੌਧਰੀ ਜੀ ਐਂਡ DSPD ਗਮਦੂਰ ਸਿੰਘ ਜੀ, DSP ਬਰਨਾਲਾ ਸਤਵੀਰ ਸਿੰਘ, SHO ਸਦਰ ਕਰਨ ਸ਼ਰਮਾ ਐਂਡ ਇੰਚਾਰਜ CIA ਬਲਜੀਤ ਸਿੰਘ along with our technical analysis team ਨਿਰਮਲਜੀਤ ਸਿੰਘ। तो several teams reached the spot, we reached the spot and ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉੱਥੇ ਇੱਕ ਲੇਡੀ ਜੋ ਹਰਬੰਸ ਕੌਰ, ਜਿਨ੍ਹਾਂ ਦੀ ਉਮਰ ਕੋਈ 65 ਤੋਂ 70 ਸਾਲ, ਉਹਨਾਂ ਦੀ ਡਾਟਰ ਪਰਮਜੀਤ ਕੌਰ ਤੇ ਉਹਨਾਂ ਦਾ ਡਾਟਰ ਦਾ ਹਸਬੈਂਡ ਮਤਲਬ ਉਹਨਾਂ ਦਾ ਜਵਾਈ ਰਾਜਦੀਪ ਸਿੰਘ, ਉਹ ਉਸ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਰਾਤ ਨੂੰ ਜੋ ਰਾਜਦੀਪ ਸਿੰਘ ਨੇ ਸਾਨੂੰ ਇਨੀਸ਼ੀਅਲੀ ਦੱਸਿਆ, ਜੋ ਕਿ ਅਕੇਲਾ ਇਸ ਵਾਰਦਾਤ ਦੇ ਵਿੱਚ ਬਚ ਗਿਆ ਸੀਗਾ, ਹੂ ਵਾਜ਼ ਅੰਡਰ ਟ੍ਰੀਟਮੈਂਟ ਇਨ ਹਸਪੀਟਲ। ਇਨੀਸ਼ੀਅਲੀ ਉਹਨੇ ਸਾਨੂੰ ਦੱਸਿਆ ਕਿ ਰਾਤ ਨੂੰ ਲੇਟ ਨਾਈਟ 7-8 ਬੰਦੇ ਘਰ ਦੇ ਵਿੱਚ ਜ਼ਬਰਦਸਤੀ ਘੁਸ ਕੇ ਉਹਨਾਂ ਦੇ ਕੋਲ ਸ਼ਾਰਪ ਐਜਡ ਵੈਪਨ ਸੀਗੇ, ਜਿਹਦੇ ਨਾਲ ਉਹਨਾਂ ਨੇ ਉਨ ਤਿੰਨਾਂ ਤੇ ਵਾਰ ਕਰਤਾ। ਜਦੋਂ ਵਾਰ ਕੀਤਾ ਤੇ ਦੀ ਲੇਡੀ ਸਕਮ ਟੂ ਦੀ ਇੰਜਰੀਜ਼ ਤੇ ਉਹਨਾਂ ਦੀ ਡੈਥ ਹੋ ਗਈ ਐਂਡ ਹੀ ਐਸਕੇਪਡ from them
ਐਂਡ ਇਹ ਬਚ ਗਿਆ ਤੇ ਬਾਅਦ ਦੇ ਵਿੱਚ ਇਹਨੇ ਆਪਣੇ ਘਰ ਦੇ ਵਿੱਚ ਇਤਲਾਹ ਦਿੱਤੀ ਆ ਕੇ ਉਹਨਾਂ ਨੇ ਸਵੇਰੇ ਇਹਨੂੰ ਦਾਖਲ ਕਰਾਇਆ। ਫਿਰ ਜਦੋਂ ਤਫਤੀਸ਼ ਕੀਤੀ ਗਈ ਹੈ ਤੇ ਫਿਰ ਸਾਨੂੰ ਪਤਾ ਲੱਗਿਆ ਹੈ ਕਿ ਇਹ ਜੋ ਵਾਰਦਾਤ ਹੈ ਇਹ ਰਾਜਦੀਪ ਸਿੰਘ ਜੋ ਹੈ ਵਹੀ ਇਹਦੇ ਵਿੱਚ ਐਕਿਊਜ਼ਡ ਹੈ। ਇਨੀਸ਼ੀਅਲੀ ਹੀ ਟਰਾਈਡ ਟੂ ਕਨਫਿਊਜ਼ ਦ ਪੁਲਿਸ ਕਿ ਇਹ ਦੂਜਿਆਂ ਦੀ ਕਨਸਪੀਰੇਸੀ ਕਿਸੇ ਅਨਨੋਨ ਤੇ ਪਾ ਦੇ, ਬਟ ਇਨਵੈਸਟੀਗੇਸ਼ਨ ਜੋ ਕਿ ਬੜੀ ਪ੍ਰੋਫੈਸ਼ਨਲੀ ਸਾਡੀ ਟੀਮਸ ਨੇ ਕੀਤੀ, ਦ ਸਟੋਰੀ ਅਨਫੋਲਡਡ ਕਿ ਇਹਨੇ ਰਾਤ ਨੂੰ 12-1 ਵਜੇ ਖੁਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸ਼ਾਰਪ ਐਜਡ ਵੈਪਨਸ ਦੇ ਨਾਲ, ਤੇ ਉਨ ਦੋਨਾਂ ਦੀ ਡੈਥ ਦਾ ਕਾਰਨ ਯਹੀ ਹੈਗਾ। ਜੋ ਫਿਰ ਉਸ ਤੋਂ ਬਾਅਦ ਇਹਨੇ ਪਲਾਨ ਕਰਦੇ ਹੋਏ ਉੱਥੇ ਜਿਹੜਾ DVR ਸੀਗਾ ਉਹਨੂੰ ਵੀ ਬੰਦ ਕਰਤਾ ਤੇ ਛੁਪਾਤਾ, ਤੇ ਘਰ ਦੇ ਵਿੱਚ ਜਿਹੜੀ ਵੀ ਅਲਮੀਰਾਸ ਦੇ ਵਿੱਚ ਕੋਈ ਜਵੈਲਰੀ ਵਗੈਰਾ ਜੋ ਵੀ ਕੋਈ ਐਕਸਪੈਂਸਿਵ ਆਈਟਮ ਸੀਗੇ ਉਹਨਾਂ ਨੂੰ ਵੀ ਇਹਨੇ ਛੁਪਾਤਾ, ਤੇ ਤਾਂ ਕਿ ਸਾਨੂੰ ਤੇ ਲੋਕਾਂ ਨੂੰ ਇਹ ਸਟੋਰੀ ਦਿਖੇ ਕਿ ਵੀ ਕੋਈ ਉੱਥੇ ਡਕੈਤੀ ਕਰਨ ਦੇ ਤਰੀਕੇ ਨਾਲ ਐਂਟਰ ਹੋਇਆ, ਇਹ ਮਨਸ਼ਾ ਡਕੈਤੀ ਦੀ ਸੀਗੀ ਐਂਡ ਜਿਹਦੇ ਵਿੱਚ ਵਾਰਦਾਤ ਦੇ ਦੌਰਾਨ ਉਹਨਾਂ ਨੇ ਦੋਨੋਂ ਲੇਡੀਜ਼ ਦਾ ਕਤਲ ਕਰਤਾ। ਸਰ ਇਹਨੇ ਦੱਸਿਆ ਕਿ ਇਹ ਕਤਲ ਕਿਉਂ ਕੀਤਾ ਜੀ, ਉਹਨੇ ਕਿਸ ਕਾਰਨ ਕੀਤਾ? ਇਹ ਬੇਸਿਕਲੀ ਜੀ ਇਹ ਪੈਸਾ ਔਰ ਜ਼ਮੀਨ ਦੇ ਕਾਰਨ ਉਹਦੇ ਲਾਲਚ ਦੇ ਵਿੱਚ ਹੀ ਕੀਤਾ। ਝਗੜਾ ਹੋਇਆ ਸੀ ਇਹਨਾਂ ਦਾ ਪਹਿਲਾਂ ਕਿ ਪਲੈਨਿੰਗ ਸੀ ਜੀ ਮਾਰਨ ਦੀ ਜੀ? ਨਹੀਂ, ਇਹਨੇ ਇਹ तो ਹਾਲੇ ਅਭੀ ਰਿਮਾਂਡ ਤੇ ਅਸੀਂ ਲੈ ਕੇ ਆਵਾਂਗੇ, ਪੂਰੀ ਸਟੋਰੀ ਅਨਫੋਲਡ ਹੋਏਗੀ, ਬਟ ਜੋ ਇਨੀਸ਼ੀਅਲੀ ਪਤਾ ਲੱਗਿਆ ਹੈਗਾ ਇਟ ਇਜ਼ ਬਿਕੋਜ਼ ਆਫ ਮਨੀ ਐਂਡ ਲੈਂਡ, ਉਹਨੂੰ ਇਹ ਪਾਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਹਾਂਜੀ, ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈਗਾ। ਸਰ ਇਹਦੇ ਜਿਹੜਾ ਹੁਣ ਇਹਦੇ ਸਮਾਨ ਸੀ ਜਿਹਨੇ ਕਤਲ ਕੀਤਾ, ਬਾਕੀ DVR CCTV ਫੁਟੇਜ ਵਗੈਰਾ ਜੀ ਉਹਦੇ ਵਿੱਚ ਜਿਹੜਾ DVR ਹੈ ਉਹਦਾ ਕੁਝ ਐਸੈਸਰੀ ਸਾਨੂੰ ਮਿਲੀਆਂ ਤੇ ਬਾਕੀ ਹੁਣ ਰਿਮਾਂਡ ਤੇ ਲੈ ਕੇ ਤੇ ਕੁਝ ਕਲੂਜ਼ ਸਾਨੂੰ ਮਿਲ ਵੀ ਗਏ ਹੈ ਤੇ ਕੁਝ ਹਾਲੇ ਇੰਟਰੋਗੇਸ਼ਨ ਦੇ ਵਿੱਚ ਵੀ ਮਿਲੇ ਹੈ। ਬਾਕੀ ਰਿਮਾਂਡ ਤੇ ਲੈ ਕੇ ਅਸੀਂ ਸਾਰੀ ਰਿਕਵਰੀ ਕਰਨਾ ਹੈ। ਹਥਿਆਰ ਬਰਾਮਦ ਹੋਇਆ ਜੀ ਉੱਥੇ? ਹਥਿਆਰ ਜੀ ਕੁਝ ਤਾਂ ਇਹਨੇ ਪਲਾਂਟ ਕੀਤੇ ਸੀਗੇ, ਕੁਝ ਹਥਿਆਰ ਸਾਨੂੰ 1-2 ਮਿਲੇ ਵੀ ਉੱਥੋਂ, ਬਟ ਲੈਟਸ ਸੀ ਕਿ ਉਹ ਓਰੀਜਨਲ ਸੀਗੇ ਜਾਂ ਇਹਨੇ ਪਲਾਂਟ ਕੀਤੇ ਸੀਗੇ, ਤੇ ਉਹ ਰਿਮਾਂਡ ਤੇ ਲਾ ਕੇ ਅਸੀਂ ਇਸਨੇ ਆਪਣੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ, ਕੋਈ ਨਾਲ ਵੀ ਰਲਿਆ ਹੋਇਆ ਨਾਲ ਵੀ? नहीं, हाल की घड़ी तो जी ये सारी जो स्टोरी है ये वो तो तफ्तीश के दौरान यही पता लग गया ही इज द